अस्सलाम वालेकुम व्यूअर्स, उम्मीद है आप सब खैर आफियत से होंगे। मैं हूँ जुनैद अशरफ और आज मैं आपके लिए एक मोटिवेशनल या इन्फॉर्मेटिव और एक ऐसे इनके एक भाई हमारा उसकी स्टोरी या उसकी एक स्ट्रगल लेके आया हूँ, देख कर इंशाल्लाह आपको मज़ा आएगा और इनसे बात वगैरह करते हैं। अस्सलाम वालेकुम सर। जी वालेकुम सलाम सर। की नाम अपना? जी रहमान गुज्जर। रहमान गुज्जर जी। रहमान साहब आपने को किन्निया के बकरियां ली? जी 17-18 बकरियां। 17-18। तो व्यूअर्स इस बाइक की बेसिक जो मैं आपको मोटिवेशन की बात कर रहा हूँ, इनके जो एक हाथ है ना वो थोड़ा सा डैमेज्ड है, लेकिन उसके बायस भी इन्होंने माशाल्लाह इनका ये रेवर चेक करें आप, छोटा सा ही है लेकिन उन्होंने अपना एक ना अच्छा सिस्टम क्रिएट किया होगा। अच्छा रहमान साहब अपने को किन्निया बकरियां सर? जी 17-18 आ गई। 17-18 तो मिक्स है कि प्योर सारी हैं? जी जी मिक्स ही है। मिक्स ही है जी, बीतल भी है दूसरियाँ भी है। ठीक है सर। अच्छा रहमान साहब माशाल्लाह तुसी बहुत ही मेहनत वाले ते सानू ना एक मोटिवेशनल बंदे लगे जे। ऐ बकरियां तानू की लगता कोई भी बंदा बकरियां रख के अपने घर का सर्कट चला सकता है? जी जी बिल्कुल चला सकता है जी। बिल्कुल ठीक है। तो सर ए ताडे एक बाजू थोड़ा जहा डैमेज है जी, ये पैदाइशी है या कोई बाद दी? कोई नहीं है, बाद में बाद चया जी। तो सर तुसी बकरियां किन्नी देर हो गई बनाइया? तकरीबन 7 साल हो गए। 7 साल हो गए माशाल्लाह। तो अच्छा ठीक है, तुसी 7 साल पहला बकरियां किंज बनाइया सी जी? ਆਪਣੀਆਂ ਮੁੱਲ ਲਈਆਂ ਸੀ ਜਾਂ ਦਿਹਾੜੇ ਦੂਰੇ ਤੋਂ ਕੋਈ ਹਿਸਾਬ ਕਿਤਾਬ ਲਾਇਆ? ਬਾਅਦ ਦਿਹਾੜੇ 'ਤੇ ਕੋਈ ਮੁੱਲ ਵੀ ਲਈਆਂ ਸੀ? ਦੋਵੇਂ ਕੰਮ ਕੀਤੇ? ਠੀਕ ਹੈ ਮਾਸ਼ਾਅੱਲਾ। ਅੱਜ ਇਨਕੇ ਪਾਸ ਕਾਫੀ ਅੱਛਾ ਮਾਲ ਹੈ। ਅੱਛਾ ਜੀ ਇੱਕ ਮਹੀਨੇ ਦਾ ਤੁਹਾਡੀਆਂ ਬੱਕਰੀਆਂ ਤੁਹਾਡਾ ਕਿੰਨਾ ਖਰਚਾ ਲੈ ਜਾਂਦੀਆਂ? ਤਕਰੀਬਨ ਖਰਚਾ ਕਰ ਹੀ ਲਈਏ ਕੋਈ 10,000 ਤੋਂ ਹੋ ਜਾਂਦਾ। 10,000 ਹੋ ਜਾਂਦਾ? ਅਤੇ ਤੁਹਾਨੂੰ ਤੁਹਾਡੀ ਪ੍ਰੋਫਿਟ ਤੁਸੀਂ ਕਮਾ ਕਿੰਨਾ ਕੁ ਲੈਂਦੇ ਇਹਨਾਂ ਤੋਂ? ਮਾਂ ਮਾਸ਼ਾਅੱਲਾ ਜਿੰਨੇ ਖਰਚਾ ਆਈ ਉਹਨਾਂ ਨੂੰ ਦੁੱਗਣੇ ਕਮਾ ਲੈ ਲੈਂਦੇ। ਕਾਫੀ ਅੱਛਾ ਬਿਜ਼ਨਸ ਹੈ। ਠੀਕ ਹੈ ਠੀਕ ਹੈ। ਚਲੋ ਰਹਿਮਾਨ ਸਾਹਿਬ ਸਾਨੂੰ ਆਪਣੇ ਥੋੜ੍ਹੇ ਜਿਹੇ ਜਾਨਵਰ ਦਿਖਾਓ। ਇਹ ਬੱਕਰਾ ਬੀਤਲ ਹੈ? ਜੀ। ਤੋ ਮਾਸ਼ਾ ਅੱਲਾ ਜੀ ਬੀਤਲ ਹੈ, ਇਸਕੇ ਕਾਨ ਚੈੱਕ ਕਰੇ ਕਾਫੀ ਅੱਛੀ ਲੈਂਥ ਮੇ ਸਰ। ਇਹ ਮੂੰਹ ਕਿੰਨਾ? ਦੋ ਦੰਦ ਹੈ? ਠੀਕ ਹੈ ਵੀਰ ਜੀ, ਦੋ ਦੰਦ ਹੈ ਔਰ ਬਿਲਕੁਲ ਕਨਫਰਮ ਹੈ ਕਿ ਇਹ ਦੋ ਦੰਦ ਹੀ ਹੈ, ਕਿਉਂਕਿ ਅਭੀ ਮੈਂ ਦਿਖਾ ਨਹੀਂ ਸਕਦਾ। ਛਾਨੀ ਕਿੱਧਰ ਗਿਆ? ਪਛਾਨੀ ਯਾਰ ਇਹਦਾ ਮੂੰਹ ਖੋਲੀ। ਇਹ ਬਾਈ ਆਪਕੋ ਅਭੀ ਦਿਖਾਏਗਾ ਬੱਕਰੇ ਕਾ ਮੂੰਹ ਖੋਲ ਕੇ ਚੈੱਕ ਕਰਾ ਬਈ। ਔਰ ਇਹ ਬਿਲਕੁਲ ਅਭੀ ਨਾ ਫਰੈਸ਼ ਦੋਂਦ ਹੈ। ਔਰ ਅੱਗੇ ਬਈ ਅੱਗੇ ਮੂਵ ਕਰੀ ਥੋੜ੍ਹਾ ਜਿਹਾ। इसकी हाइट वगैरह मैं आपको चेक कराता हूँ। ये देखिए काफ़ी अच्छी हाइट और लेंथ में है, इसके कान वगैरह भी काफ़ी अच्छी है। अच्छा रहमान साहब ये तुसी अपना एक बकरा ब्रीडर तैयार किया है? जी बिल्कुल। ठीक है माशाल्लाह, शौक वाला जानवर है ताड़ा जी। अच्छा सर कोई बंदे ना मेरे को काफ़ी ज़्यादा साड़ा यूट्यूब चैनल है तो काफ़ी ज़्यादा दोस्त कहते कि असं अच्छा ब्रीडर खरीदना बकरा जी, तो कि अगर कोई ताड़े को बंदा शौक ना चल के आवे तुसी उन्हें सेल करोगे? जी बिल्कुल करोगे सर। ठीक है सर। रहमान साहब अपना एक दफा नंबर बोल दो, पहला तो नंबर दो। 0342-5518-5518-480-480। अच्छा रहमान साहब अपनी अपना एड्रेस अपने पिंड का या अपने जिले का? 54R जिला साहिवाल। जिला साहिवाल तो ठीक है। तो सर यह माशाल्लाह बकरियां तुहाडे कोल टोटल 18-20 बकरियां ने जी, तुसी इन्हां दा एक दिन का जिहड़ा कमांदे जे ਉਹ ਦੁੱਧ ਸੇਲ ਕਰਦੇ ਜਾਂ ਹੋਰ ਕੋਈ ਵੀ ਤਰੀਕਾ ਹੈ? ਨਹੀਂ ਦੁੱਧ ਸੇਲ ਕਰੀਦਾ। ਕਿੰਨਾ ਕੁ ਦੁੱਧ ਹੋ ਜਾਂਦਾ ਤੁਹਾਡਾ? ਤਕਰੀਬਨ 10 ਕਿਲੋ ਹੋ ਜਾਂਦਾ ਇੱਕ ਦਿਨ ਦਾ ਜੀ। ਮਾਸ਼ਾਅੱਲਾ। ਤੇ ਇਹਨਾਂ ਬੱਕਰੀਆਂ ਦੇ ਕੋਈ ਬੱਚੇ ਵਗੈਰਾ ਵੀ ਹੈ ਨਾ? ਜੀ ਬੱਚੇ ਆ ਘਰੇ ਨੇ। ਠੀਕ ਹੈ ਜੀ। ਤੋ ਵੀਰਸ ਇਨਕੇ ਪਾਸ ਮਾਸ਼ਾਅੱਲਾ ਇਸ ਕਿਸਮ ਕੀ ਬਰੀਡ ਹੈ, ਪਿਓਰ ਬੀਤਲ ਮੇ ਵੀ ਹੈ ਔਰ ਥੋੜਾ ਸਾ ਮਿਕਸ ਵੀ ਹੈ। ਔਰ ਮੈਂ ਆਪਕੋ ਟੋਟਲ ਇਨਕੇ ਜਾਨਵਰ ਦਿਖਾਤਾ ਹੂੰ। ਅੱਛਾ ਰਹਿਮਾਨ ਸਾਹਿਬ ਇਹ ਜਿਹੜਾ ਬੱਕਰਾ ਤੁਹਾਡੇ ਕੋਲ ਮੌਜੂਦ ਹੈ ਜੀ, ਇਹ ਜਿਹੜਾ ਇਹ ਤੁਸੀਂ ਆਪਣਾ ਪਾ ਲਿਆ ਜਾਂ ਖਰੀਦ ਕੀਤਾ? ਨਹੀਂ ਆਪਣਾ ਹੀ ਪਾ ਲਿਆ। ਆਪਣਾ ਪਾ ਲਿਆ? ਇਹਦੀ ਕੋਈ ਮਾਂ ਵਗੈਰਾ ਇਸ ਟਾਈਮ ਮਾਲ ਦੇ ਵਿੱਚ ਮੌਜੂਦ? ਮਰ ਗਈ ਹੈ। ਮਰ ਗਈ ਹੈ, ਚਲੋ ਠੀਕ ਹੈ ਸਰ। ਅਤੇ ਇਹ ਮਾਸ਼ਾਅੱਲਾ ਬੀਤਲ ਹੈ, ਇਹਨਾਂ ਨੇ ਕਿਹਾ ਕਿ ਇਹ ਸੇਲ ਵੀ ਕਰ ਸਕਤੇ ਹੈ, ਇਨਕੇ ਮਾਲ ਕਾ ਜੋ ਬੈਸਟ ਬਰੀਡਰ ਜਾਂ ਬੈਸਟ ਜਾਨਵਰ ਹੈ ਨਾ ਇਸੇ ਆਪ ਇਹ ਕਰ ਸਕਤੇ ਹੈ। ਔਰ ਇਸਕੇ ਅਭੀ ਨਾ ਸੀਂਗ ਥੋੜ੍ਹੇ ਸੇ ਇਹਨਾਂ ਨੇ ਰਗੜੇ ਹੈ ਤੋ ਬਰੀਡਿੰਗ ਵਗੈਰਾ ਹੋ ਰਹੀ ਹੈ, ਲੇਕਿਨ ਇਹ ਕਾਫੀ ਨਾ ਅੱਛਾ ਔਰ ਕਾਫੀ ਅੱਛੀ ਹਾਈਟ ਮੇ ਜਾਨਵਰ ਹੈ। ਔਰ ਵੀ ਆਪਕੋ ਇਨਕਾ ਮਾਲ ਦਿਖਾਤੇ ਹੈ। अच्छा रहमान साहब आप बकरी फड़े फड़ी है भाई, एक दिन का किन्ना दूध दे दें? 2.5-3 किलो। आगे करिए भाई। ठीक है सर। चीने पेंट में व्यूअर्स ये और ये 250 सर। सज्जर सुई है कि थोड़ी सज्जर सुई? कितने बच्चे देते हैं? दो बच्चे। कितनी देर होगी सुई नु? तकरीबन 4-5 दिन हो गए। 4-5 दिन हो गए। ठीक है व्यूअर्स, माशाल्लाह काफ़ी ना हेल्थ में इनके जानवर है, काफ़ी मिलकर उनकी हेल्थ वगैरह अच्छी है। और ये चेक करें बकरियों की क्वालिटी, ये भी इनके पास एक अच्छा जानवर है। ऐ सर बकरी सून वाली की सुई हुई है? सून वाली है। ठीक है, इनके प्रेग्नेंट है और इसके आप थान वगैरह चेक करें, काफ़ी लेंथ में है। इनके पास टोटली इनके मिक्स जानवर हैं, काफ़ी अच्छे भी हैं। अच्छा रमजान की नाम रहमान साहब जी, जेड़ा बंदा इनके
ਮੇਰੇ ਕੋਲ ਨਾ ਕਾਫੀ ਜ਼ਿਆਦਾ ਦੋਸਤ ਪੁੱਛਦੇ ਕਿ ਅਸੀਂ ਗੋਟ ਫਾਰਮਿੰਗ ਬੱਕਰੀਆਂ ਦੀ ਪਾਲਣਾ ਸਟਾਰਟ ਕਰਨਾ ਹੈ ਜੀ, ਤੁਸੀਂ ਤਾਂ ਹੁਣ ਦੇਖੋ ਨਾ ਮਾਸ਼ਾਅੱਲਾ ਇੰਨੇ ਮੀਨ ਕਿ ਮਜ਼ਬੂਤ ਇਨਸਾਨ ਜੇ ਕਿ ਆਪਣਾ ਕੰਮ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਤੋਰਿਆ ਹੋਇਆ ਅਤੇ ਸੀਰੀਅਸਲੀ ਇੱਕ ਨਾ ਜਿਹੜਾ ਬੰਦਾ ਵੇਖਣ ਵਾਲਾ ਵਾ ਉਹਦੇ ਲਈ ਬਾਇਸ ਹੈ, ਮੋਟੀਵੇਸ਼ਨ ਹੈ, ਇੱਦਾਂ ਦੀ ਚੀਜ਼ ਹੈ। ਅਤੇ ਤੁਸੀਂ ਕੋਈ ਬੰਦਾ ਨਵਾਂ ਬੱਕਰੀਆਂ ਪਾਲਣਾ ਚਾਹੁੰਦਾ ਜੀ, ਉਹਨੂੰ ਕੀ ਕਹੋਗੇ, ਕਿੱਦਾਂ ਦੀਆਂ ਬੱਕਰੀਆਂ ਰੱਖਣੀਆਂ ਚਾਹੀਦੀਆਂ ਉਹਨੂੰ? ਅੱਛੇ ਜਾਨਵਰ ਨੇ ਤੁਹਾਡੇ, ਤੁਸੀਂ ਕਾਫੀ ਮਿਹਨਤੀ ਇਨਸਾਨ ਜੇ ਤੇ ਮਾਸ਼ਾਅੱਲਾ ਤੁਹਾਡੀ ਨਾ ਇਹ ਟੋਟਲ ਜਾਨਵਰ ਦੇਖ ਕੇ ਵੀ ਮਜ਼ਾ ਆਇਆ ਅਤੇ ਤੁਹਾਡੀ ਸਟਰਗਲ ਅਤੇ ਤੁਹਾਡੀ ਹਾਰਡਵਰਕ ਦੇਖ ਕੇ ਵੀ ਕਾਫੀ ਨਾ ਅੱਛਾ ਲੱਗਿਆ ਕਿ ਇੱਕ ਜਿਹੜਾ ਨਕਾਰਾ ਬੰਦਾ ਹੁੰਦਾ ਨਾ ਉਹਨੂੰ ਵੀ ਇੱਕ ਮੋਟੀਵੇਸ਼ਨ ਮਿਲਦੀ ਹੈ ਜੀ, ਬਿਲਕੁਲ। ਅਤੇ ਸਰ ਚਲੋ ਵੀਡੀਓ ਐਂਡ ਕਰਨੇ ਆ, ਅਤੇ ਤੁਸੀਂ ਜਿਹੜੇ ਨਵੇਂ ਬੱਕਰੀਆਂ ਪਾਲਣ ਵਾਲੇ ਉਹਨਾਂ ਨੂੰ ਕੋਈ ਪੈਗਾਮ ਦੇਣਾ ਚਾਹੋ? ਬੱਕਰੀਆਂ ਬਣਾਓ ਤੁਸੀਂ, ਆਪਣੀ ਆਪਦੀ ਰੋਜ਼ੀ ਚਲਾਓ, ਆਪਦੀ ਅੱਛੀ ਰੋਜ਼ੀ ਬਣ ਸਕਦੀ, ਬਿਲਕੁਲ ਅੱਛੀ ਬਣ ਸਕਦੀ ਹੈ ਜੀ। ਤੋ ਵੀ ਬਸ ਚਲੇ ਵੀਡੀਓ ਐਂਡ ਕਰਤੇ ਹੈ, ਔਰ ਉਮੀਦ ਹੈ ਆਪਕੋ ਵੀਡੀਓ ਅੱਛੀ ਲੱਗੀ ਹੋਗੀ। ਇਨਕੀ ਸਟਰਗਲ ਔਰ ਹਾਰਡਵਰਕ ਦੇਖ ਕੇ ਉਮੀਦ ਹੈ ਕਿ ਆਪ ਮੇਰਾ ਚੈਨਲ ਵੀ ਸਬਸਕ੍ਰਾਈਬ ਕਰੇਂਗੇ, ਲਾਈਕ ਵੀ ਕਰੇਂਗੇ, ਔਰ ਬਹੁਤ ਹੀ ਮਾਸ਼ਾਅੱਲਾ ਮਿਹਨਤੀ ਇਨਸਾਨ ਹੈ। ਔਰ ਇਹ ਇਨਕਾ ਬ੍ਰੀਡਰ ਸੇਲ ਹੈ, ਫੋਰ ਸੇਲ ਨੰਬਰ ਮੈਂ ਆਪਕੋ ਇਨਕਾ ਦੇ ਦਿਆ, ਤੋ ਆਪ ਇਨਸੇ ਕੰਟੈਕਟ ਵੀ ਕਰ ਸਕਤੇ ਹੈ। ਤੋ ਚਲੋ ਵੀਡੀਓ ਐਂਡ ਕਰਤੇ ਹੈ।